ਹੈਲੋ ਫਰੈਂਡਸ, ਅੱਜ ਵੀਡੀਓ ਦਾ ਟੌਪਿਕ ਹੈ ਲੋਕਡਾਊਨ ਤੋਂ ਪਰੇਸ਼ਾਨ ਨਾ ਹੋਵੋ। ਓਜ਼ੋਨ ਲੇਅਰ, ਧਰਤੀ, ਹਵਾ, ਪਾਣੀ, ਪੌਦੇ, ਘਾਹ, ਸਮਾਜ, ਸੋਚ ਤੇ ਨਜ਼ਰੀਆ ਖਰਾਬ ਹੋ ਚੁੱਕਿਆ ਸੀ। ਇਹਨਾਂ ਦੀ ਰਿਪੇਅਰ ਲਈ ਪਰਮਾਤਮਾ ਨੇ ਲੋਕਡਾਊਨ ਕਰਵਾਇਆ। ਲੋਕਡਾਊਨ ਕਰਨ 'ਚ ਪਰਮਾਤਮਾ ਤੇ ਸਰਕਾਰ ਦਾ ਸਹਿਯੋਗ ਲਓ। ਪਰੇਸ਼ਾਨ ਨਾ ਹੋਵੋ। ਇਸ ਉਮੀਦ 'ਚ ਘਰੇ ਰਹੋ ਕਿ ਲੋਕਡਾਊਨ ਤੋਂ ਬਾਅਦ ਨਵੀਂ ਧਰਤੀ, ਨਵੇਂ ਵਾਤਾਵਰਨ, ਨਵੇਂ ਪੰਛੀ, ਨਵੇਂ ਸਮਾਜ, ਨਵੀਂ ਸੋਚ ਤੇ ਨਵੇਂ ਨਜ਼ਰੀਏ ਨਾਲ ਰਹਾਂਗੇ। ਇਸ ਕਰਕੇ ਘਰੇ ਰਹੋ। ਥੈਂਕ ਯੂ ਦੋਸਤੋ।